زهر إمام الزمان عليه الصلاة والسلام. بسم الله الرحمن الرحيم. خطیب ولایت علی علیہ الصلوۃ والسلام رب محمد و آل محمد صلی علی محمد و آل محمد و اجل فرج آل محمد یا کاشف القلب انواج الحسین اکشف قلب و قلب المومنین و بحق آخیق الحسین علیہ السلام یا قائم آل محمد الاجل یا قائم آل محمد الاجل بحق سیدت النساء العالمین اللہم صلی علی محمد و آل محمد. میں مشہور ہوں جڑے بیٹھے ہو تقاضے بشریت انسان تھک جاندے جڑے چلے گئے نو بھی آ جاسن جے ناراض نہ ہو سو نظر اللہ نیاز حسین دو دو قدم کا تشریف لے آئے. میں زیادہ دیر تم تکلیف نہیں دینی. جس نو دے نظر اللہ نیاز حسین دے مطلب دا معنی دا پتہ ہی وہ اٹھی کے آ گئے. جڑے نویں شیعہ ہوئے پھر وہ بابا جی ایس دس تو انہوں نے پتہ لگ گئی جیسے نعرہ تکبیر اللہ اکبر اس طریقے نہیں کافی صاحبان تشریف فرما ہو بواز بلند نعرہ تکبیر اللہ اکبر نعرہ رسالت یا رسول اللہ نعرہ رسالت یا رسول اللہ نعرہ حیدری یا علی مشکل کشا علی جس دا علی امام دو میں حد بلند کر کے نعرہ حیدری یا علی مشکل کشا علی خلاق کائنات اور دس پاک طاہر مقام تے ٹر رہا منظور تے مقبول فرماوے بانی دے خرچ اخراجات سرکار قائم آل محمد اپنی بارگاہ چ منظور تے مقبول فرماوے بستے رہن ویڑے آباد رہن و گھر جتھے جتھے ذکر حسین ہوندا ہے. دعا میں تواڈے واسطے منگدا پیاں کوئی مچھاں نوں وٹ دیندا بیٹھا ہے کوئی ہتھ بدی بیٹھا ہے بابا جی جے تساں آمین نہیں آکھنی تے پھر بابا جی اپا مجلس پاک شروع کر دینے جبکہ مجلس پاک کی تواڈے مطلب دی کوئی شے ہے تے او دعا دے بعد آمین ہے. جڑا دعا تے آمین نہیں آکھدا بھائی جن وہ بخیل ہوندا بخیل تے اللہ دی لعنت ہوندی ہے. کسے نبیاں دے سلطان نبی کو پوچھا سرکار دعا تے آمین آکھن والا بخیل کیویں حسنین دے باغ نانے فرمایا منگدا ای پی اے عطا اس کرنا یہ آمین نہیں آ سکدا. تے میرا ایمان ہے میرا یقین ہے کہ جڑی دعا حج اکبر تے قبول نہیں ہوندی او دعا پاک سیدہ دے بچڑے دے ذکر اس قبول ہوندی. دعاواں دی قبولیت دی جاد نہ ہے مجلس حسین جدا دعا منگی جاوے آمین بواز بلند کی کیتی کرو. بیماری ہے تے بیمار کربلا دا واسطہ جڑے جڑے مومنین و مومنات بیمار ہیں تخصیص نال حاضرین مجلس وچ کوئی بیمار ہے تے پاک بی بی دے دکھے پہلو دا صدقہ مالک اس نوں شفا کلی کاملہ واج عطا فرمائے. جڑے مقروض ہیں امام رضا بادشاہ دے خزانے جو اتنا دی کہ اپنے قرضے ادا کر سکن خاص کر ظالم دور دے وچ مالک ہر امیر غریب دی عزت محفوظ رکھ. جڑے علی ان ولی اللہ پڑھن والے اس ظالم دور دے وچ تنگ دستی دی غربت دی زندگی گزار رہے ہیں چلو ویکھ لو دعا بعد مانگ اللہ جانے شیعہ قوم شعور کو دعا
ਪਹਿਲਾਂ ਉਹਨੇ ਜਿਹੜੇ ਸ਼ੀਆ ਬੈਠੇ ਦੁਆ ਕੀਤੀ ਕਰੋ ਸ਼ਾਲਾ ਕਿ ਕਿਸੇ ਦਾ ਹੋਵੇ। ਬਾਬਾ ਜੀ ਘਰ ਚ ਆਇਆ ਮਸਨਾ ਤੇ ਬੈਠਾ, ਅਜੇ ਲੇਟ ਜਾਂ ਨਹੀਂ ਜਾਂ ਵਿਹੜੇ ਚੋਂ ਹੱਕ ਲਾਈਏ ਮਸ਼ਕੂਰ, ਅਜਾ ਵੀ ਕਲਮਾ ਪੜਸੇ। ਜਿਹੜੇ ਸ਼ੀਆ ਬੈਠੇ ਹੋਏ ਬਾਬਾ ਜੀ ਅਜੇ ਵੀ ਕਲਮਾ ਪੜਸੇ, ਤੜਪ ਕੇ ਉੱਠੇ ਐਸੇ ਨੇ ਚਾਇਆ, ਸੱਜੇ ਡਿੱਠਾ ਸੂ ਕੋਈ ਨਜ਼ਰ ਨਹੀਂ ਆਇਆ। ਬਾਬਾ ਫਿਰ ਖੱਬੇ ਡਿੱਠਾ ਸੂ ਕੋਈ ਨਜ਼ਰ ਨਹੀਂ ਆਇਆ। ਮੈਂ ਆਨਾ ਕਿਵੇਂ ਵੇਖਿਆ ਉਸ ਮਜ਼ਦੂਰ ਨੂੰ ਜਿਸ ਬੀਬੀ ਦਾ ਫਰਿਸ਼ਤਿਆਂ ਤੋਂ ਪਰਦਾ ਆਈ। ਹੱਲੋ ਵੀ ਅਲੀ ਦੀ ਧੀ ਤੁਹਾਡੀ ਹਾਏ ਕਬੂਲ ਕਰੇ। ਮਸਨਾ ਤੇ ਆ ਕੇ ਬੈਠੇ ਜੇ ਵਿਹੜੇ ਚ, ਦੂਜੀ ਹੱਕ ਲਾਈਏ ਮਸ਼ਕੂਰ, ਮੈਂ ਮਦੀਨੇ ਚ ਮੁਹੰਮਦ ਦੀ ਧੀ ਤੇਰੇ ਕੋਲ ਪੁੱਛਣ ਆਈ ਹਾਂ, ਮੇਰੀ ਜੋੜੀ ਦਾ ਜੁਰਮ ਕਿਹੜਾ ਹਾ। ਬਾਬਾ ਜੀ ਯਾਦ ਆ ਗਿਆ ਸੋ ਮੇਰੇ ਜ਼ਿੰਦਾ ਨੇ ਦੋ ਮਾਸੂਮ ਕਹਿ ਦੀਆਂ, ਮੈਂ ਈਦ ਦੀ ਖੁਸ਼ੀ ਚ ਉਹਨਾਂ ਨੂੰ ਖਾਣਾ ਦੇਣਾ ਭੁੱਲ ਗਿਆ। ਬੜਾ ਨਾਜ਼ਿਕ ਦੌਰ ਆਈ, ਸ਼ੋਹਰ ਆਪਣੀ ਬੀਵੀ ਤੂੰ ਮਜ਼ਹਬ ਨੂੰ ਕਹਿੰਦੇ ਹੀ, ਬੀਵੀ ਆਪਣੇ ਸ਼ੋਹਰ ਤੂੰ ਮਜ਼ਹਬ ਨੂੰ ਕਹਿੰਦੀ ਹੈ। ਮਸ਼ਕੂਰ ਨੇ ਹੱਕਲ ਮਾਰੀਏ, ਬੀਵੀ ਵਾਲੇ ਪਾਸੇ ਆਏ, ਮੈਂ ਭੁੱਲ ਗਿਆ ਮੇਰੇ ਜ਼ਿੰਦਾ ਨੇ ਦੋ ਮਾਸੂਮ ਕਹਿ ਦੀਆਂ, ਤੂੰ ਖਾਣੇ ਤਿਆਰ ਕਰ। ਬਾਬਾ ਜੀ ਮਸ਼ਕੂਰ ਨੇ ਕਮਰੇ ਦਾ ਦਰਵਾਜ਼ਾ ਖੋਲਿਆ, ਹੈਰਾਨਗੀ ਦੀ ਹੱਦ ਮੁੱਕ ਗਈ ਹੈ। ਮਸ਼ਕੂਰ ਨੇ ਡਿੱਠਾ, ਮਸ਼ਕੂਰ ਦੀਆਂ ਧੀਆਂ ਜ਼ਮੀਨ 'ਤੇ ਲਕੀਰਾਂ ਮਾਰ ਕੇ ਰੋਂਦੀਆਂ ਬੈਠੀਆਂ। ਭੱਲਾ ਉਹਨੇ ਜਿਹੜੇ ਗਾਜ਼ੀ ਦੇ ਮੁਰੀਦ ਬੈਠੇ ਹੋ, ਹਰ ਬੰਦੇ ਨਾਲ ਮੇਰਾ ਵਾਸਤਾ ਨਹੀਂ, ਜਿਹੜੇ ਮੁਕਾਨ ਦੀ ਨੀਅਤ ਲੈ ਕੇ ਆਏ ਬੈਠੇ ਹੋ। ਮਸ਼ਕੂਰ ਹੱਕਲ ਮਾਰੀਏ, ਮੇਰੀਆਂ ਧੀਆਂ ਤੁਹਾਨੂੰ ਕਹੀਂ ਜਗਾਇਆ ਤੇ ਰੋਂਦੀਆਂ ਕਿਉਂ ਪਈਆਂ ਹੋ? ਵੱਡੀ ਚੁੱਪ ਰਹੀਏ, ਛੋਟੀ ਰੋ ਕੇ ਆਉਂਦੀ ਹੈ, ਬਾਬਾ ਬੇਸ਼ੱਕ ਹੁਣ ਸਾਨੂੰ ਕਤਲ ਕਰ ਛੋੜ। ਹੁਣੇ ਹੁਣੇ ਇੱਕ ਪਰਦਾਦਾਰ ਬੀਬੀ ਆਈਏ, ਜਿਹਦਾ ਸਿਆਹ ਲਿਬਾਸ ਆਈ, ਜਿਹਦੇ ਦੋਵੇਂ ਹੱਥ ਪਾਸੇ ਦੇ ਰੱਖੋ ਜਾਣ, ਰੋ ਕੇ ਆਉਂਦੀ ਆਈ, ਜਾਗੋ ਤੁਹਾਡੇ ਗਵਾਠ ਮੇਰੇ ਪੁੱਤਰ ਪਏ ਮਰੀਂਦੇ, ਜਾਗੋ ਤੁਹਾਡੀ ਜੰਨਤ ਦੀ ਮਹਿਜ਼ਾ ਮੈਂ ਨਾ। ਮੈਂ ਬਿਸ਼ਮਿਲਾ ਕਰਾਂ, ਅਲੀ ਦੀ ਧੀ ਤੁਹਾਡੀ ਹਾਏ ਕਬੂਲ ਕਰੇ, ਰੋਵਣ ਨਾ ਵੀ। ਮੈਂ ਬਿਸ਼ਮਿਲਾ ਕਰਾਂ ਬਾਬਾ ਜੀ, ਹਾਏ ਜ਼ਰੂਰ ਭਾਈ ਜਾਨ ਕਰ ਛੁੜਿਆ। ਪਾਕ ਮਖਦੂਮਾਂ ਦਾ ਦਰ ਦੂਰ ਕੋਈ ਨਹੀਂ, ਯਕੀਨਨ ਪੁੱਤਰਾਂ ਦੇ ਵੈਣ ਸੁਣਨ ਵਾਸਤੇ ਤਸ਼ਰੀਫ ਫਰਮਾ ਹੋ ਸੀ। ਬਾਬਾ ਜੀ ਜਦ ਆਖਿਆ ਸੁਣਾ, ਬਾਬਾ ਬੇਸ਼ੱਕ ਸਾਨੂੰ ਕਤਲ ਕਰ ਛੋੜ। ਹੁਣੇ ਹੁਣੇ ਇੱਕ ਪਰਦਾਦਾਰ ਬੀਬੀ ਆਈਏ, ਜਿਹਦਾ ਸਿਆਹ ਲਿਬਾਸ ਆਈ, ਜਿਹਦੇ ਦੋਵੇਂ ਹੱਥ ਪਾਸੇ ਧਿਆਨ, ਰੋ ਕੇ ਆਉਂਦੀ ਆਈ, ਜਾਗੋ ਤੁਹਾਡੇ ਗਵਾਢੂ ਮੇਰੇ ਪੁੱਤਰ ਪਏ ਮਰੀਂਦੇ, ਜਾਗੋ ਤੁਹਾਡੀ ਜੰਨਤ ਦੀ ਮੈਂ ਜ਼ਾਮੇ ਨਾ। ਮਸ਼ਕੂਰ ਵੇਖ ਕੇ ਆਉਂਦੇ, ਮੇਰੀਆਂ ਧੀਆਂ ਤੁਸਾਂ ਮੇਰੇ ਨਾਲ ਜ਼ਿੰਦਾਨ ਤੁਰਨਾ। ਬਾਬਾ ਜੀ ਹੁਣ ਛੋਟੀ ਚੁੱਪੇ, ਵੱਡੀ ਰੋ ਕੇ ਆਉਂਦੀ, ਬਾਬਾ ਅਸਾਂ ਤੇਰੀਆਂ ਪਰਦਾਦਾਰ ਧੀਆਂ, ਸਾਨੂੰ ਕਿਉਂ ਲੈਵੇ ਨੇ ਜ਼ਿੰਦਾਨ ਚ? ਮਸ਼ਕੂਰਾਂ ਦੇ ਮੇਰੀਆਂ ਧੀਆਂ ਕੋਈ ਜਿਹੜਾ ਹੀ ਵੱਡਾ ਗੁਨੇਗਾਰ ਹੋਵੇ ਨਾ, ਤੇ ਰਾਤ ਦੇ ਇਸ ਵੇਲੇ ਧੀਆਂ ਨੂੰ ਮੇਲਾ ਲੈ ਕੇ ਜਾਵੇ, ਮਾਫ਼ੀ ਮਿਲਵੈਂਦੀ ਓ ਕਰੀਮ ਇਬਨੇ ਕਰੀਮ, ਮੈਨੂੰ ਮਾਫ਼ੀ ਲੈ ਕੇ ਦਿਓ। ਮੈਂ ਬਿਸ਼ਮਿਲਾ ਕਰਾਂ, ਅਲੀ ਦੀ ਧੀ ਤੁਹਾਡਾ ਪੁਰਸਾ ਕਬੂਲ ਕਰੇ। ਬਸ ਬਾਬਾ ਜੀ ਬੀਵੀ ਨੂੰ ਲੈ ਕੇ, ਧੀਆਂ ਨੂੰ ਲੈ ਕੇ ਮਸ਼ਕੂਰ ਜ਼ਿੰਦਾਨ ਦੇ ਦਰਵਾਜ਼ੇ 'ਤੇ ਆਇਆ। ਕਿਤਾਬ ਵਾਲੇ ਲਿਖਿਆ ਛੋਟੇ ਸ਼ਹਿਜ਼ਾਦੇ ਦੇ ਸਨ 5 ਸਾਲ, ਬਾਬਾ ਜੀ ਵੱਡੇ ਸ਼ਹਿਜ਼ਾਦੇ ਦੇ ਸਨ 6 ਸਾਲ। ਹੁਣ ਜਿਹਨਾਂ ਰੋਵਣਾ ਹੀ ਨੇ ਨਾ, ਬਾਬਾ ਜੀ ਮੁਸਲਮਾਨਾਂ ਦੀ ਬੇਹਿੱਸੀ ਦੀ ਹੱਦ ਮੁੱਕ ਗਈ, ਜ਼ਿੰਦਾਨ ਅਲਹਿਦਾ ਅਲਹਿਦਾ। ਰੁਕਈਆ ਸੈਣ ਦੇ ਪੁੱਤਰਾਂ ਦੀ ਵੀ ਆਪਣੀ ਕਿਸਮਤ। ਮਸ਼ਕੂਰ ਹੱਕਲ ਮਾਰੀ, ਇਬਰਾਹੀਮ ਕੈਨਾਤ ਕੁਰਬਾਨ ਕਰ ਛੱਡਾਂ ਤੁਹਾਡੀ ਕਰੀਮੀ ਤੂੰ ਸਹੀਦ ਆਉਂਦਾ ਜੀ ਚਾਚਾ। ਇਬਰਾਹੀਮ ਮੇਰੇ ਤੇ ਨਾਰਾਜ਼ ਤੇ ਹੋਸੇ, ਮੈਂ ਈਦ ਦੀ ਖੁਸ਼ੀ ਤੁਹਾਨੂੰ ਖਾਣਾ ਦੇਣਾ ਭੁੱਲ ਗਿਆ। ਨਿਮਾਣੀ ਸ਼ਕਲ ਬਣਾ ਕੇ ਆਂਦਾ ਚਾਚਾ, ਕਦੀ ਬੇਵਤਨ ਨਹੀਂ ਕਹੇ ਤੇ ਨਾਰਾਜ਼ ਹੋਏ, ਕਦੀ ਯਤੀਮ ਹੀ ਕਹੇ ਤੇ ਨਾਰਾਜ਼ ਹੋਏ, ਜਿਹਦੇ ਛੁਡਾਵਣ ਵਾਲਾ ਕੋਈ ਨਾ ਹੋਵੇ ਉਹ ਵੀ ਕਦਾ ਹੀ ਕਹਿੰਦੇ ਨਾਰਾਜ਼ ਹੋਏ ਨ। ਇਬਰਾਹੀਮ ਅੱਧ ਰਾਤ ਦਾ ਵੇਲਾ ਸੁੱਤਾ ਕਿਉਂ ਨਹੀਂ? ਸੈਯਦ ਰੋ ਕੇ ਆਂਦਾ ਚਾਚਾ ਆਪਣੇ ਇਨਸਾਫ਼ ਨਾਲ ਦੱਸ, ਜਿਹਦਾ ਛੋਟਾ ਬੇਰਾ ਜ਼ਿੰਦਾਨ ਚ ਲਹਿਦਾ ਮਰ ਵੰਜੇ, ਉਸਦੇ ਵੱਡੇ ਬੇਰਾ ਨੂੰ ਨੀਂਦਰ ਆਉਂਦੀ ਹੈ? ਸ਼ਹਿਜ਼ਾਦਾ ਕਿਵੇਂ ਪਤਾ ਲੱਗ ਗਈ? ਸੈਯਦ ਰੋ ਕੇ ਆਂਦਾ ਚਾਚਾ ਮੈਂ ਬੇਰਾ ਨੂੰ ਇੱਕ ਅਕਲ ਮਾਰਾਂ ਮੂੰਹ, ਮੈਨੂੰ ਨੌ ਨੌ ਵਾਰੀ ਜੀ ਕਰੇ ਦਈ। ਮੈਂ ਪਹਿਲੀ ਹੱਕਲ ਮਾਰੀ ਆਂਦਾ ਵਸ ਲੱਗਦਾ ਈ ਮੈਨੂੰ ਮਾਂ ਮਿਲਾ, ਮੈਂ ਬਈ ਹੱਕਲ ਮਾਰੀ ਆਂਦਾ ਵਸ ਲੱਗਦਾ ਈ ਮੈਨੂੰ ਭੇੜਾ ਮਿਲਾ। ਚਾਚਾ ਮੈਂ ਹਕਰਾਮ ਲੈਣਾ, ਮੇਰਾ ਭੀਰਾ ਮੇਰੇ ਨਾਲ ਲੈਂਦਾ ਨਹੀਂ। ਮਸ਼ਕੂਰ ਵੇਖ ਕੇ ਆਂਦਾ ਸ਼ਹਿਜ਼ਾਦੇ ਤੁਸਾਂ ਖੜੋ, ਮੈਂ ਪਤਾ ਕਰਨਾ। ਬੈ ਜ਼ਿੰਦਾ ਨੇ ਚਾਇਆ ਡਿੱਠਾ ਸੁ ਸ਼ਹਿਜ਼ਾਦੇ ਨੂੰ, ਬਾਬਾ ਜੀ ਤੇਜ਼ ਬੁਖਾਰ ਏ, ਬੇਹੋਸ਼ੀ ਦਾ ਆਲਾ ਮੈਂ ਸਰ ਸਜਦੇ 'ਚ। ਹੱਕਲ ਮਾਰੀਏ ਸੋ ਇਬਰਾਹੀਮ ਜਲਦੀ ਆ ਭੀਰਾ ਜ਼ਿੰਦਈ। ਅੱਲਾ ਗਵਾਹ ਨੇ ਜਵਾਨੋ ਇੰਜ ਆਇਆ ਜਿਵੇਂ ਲਾਂਦੀ ਦੇ ਪਾਸੇ ਪਾਣੀ ਆਉਂਦਾ। ਆ ਕੇ ਨਾ ਬਾਬਾ ਜੀ ਭੀਰਾ ਦਾ ਸਰ ਚਾਹ ਕੇ ਝੋਲੀਏ 'ਚ ਰੱਖਿਆ, ਪੇਸ਼ਾਨੀ ਦੇ ਵਾਲ ਹਟਾ ਕੇ ਮੱਥਾ ਚੁੰਮ ਕੇ ਆਉਂਦਾ, ਜਾਗ ਭੀਰਾ ਮਿਲਣ ਆਈ। ਰੋ ਨਾ ਰੋ ਤੇਰੀ ਕਿਸਮਤ ਤੇਰਾ ਨਸੀਬ, ਜਾਗ ਭੀਰਾ ਮਿਲਣ ਆਈ। ਬਾਬਾ ਜੀ ਭੀਰਾ ਬੋਲਿਆ ਨਹੀਂ, ਬਈ ਹੱਕਲ ਮਾਰ ਕੇ ਆਉਂਦਾ, ਤੂੰ ਜੋ ਮੇਰੇ ਨਾਲ ਨਹੀਂ ਹੋ ਲੈਂਦਾ, ਮੇਰਾ ਕੋਈ ਪਰਦੇਸ ਹੈ ਡਿੱਠੀ, ਤੂੰ ਹੀ ਸੰਗਤ ਨਿਖੜੇ ਨੇ, ਸ਼ਹਿਜ਼ਾਦੇ ਅੱਗਾਂ ਨਹੀਂ ਗੋਲੀਆਂ। ਜਿਵੇਂ ਜੋ ਮਸ਼ਕੂਰ ਕਲਈ ਵੇਖ ਕੇ ਆਉਂਦਾ, ਸ਼ਹਿਜ਼ਾਦਾ ਜਾਗ ਭੀਰਾ ਮਿਲਣ ਆਈ। ਬਾਈ ਜਾਨ ਸ਼ਹਿਜ਼ਾਦੇ ਅੱਖਾਂ ਨਹੀਂ ਖੋਲੀਆਂ,
ਮਸ਼ਕੂਰ ਦੀ ਬੀਵੀ ਵੇਖਿਆ ਨੀ, ਮਸ਼ਕੂਰ ਤੂੰ ਪਿੱਛਾ ਹਟ ਜਾ, ਤੈਨੂੰ ਕਿਹਾ ਪਤਾ ਮਾਵਾਂ ਪੁੱਤਰਾਂ ਨੂੰ ਕਿਵੇਂ ਜਗਾਉਂਦੀਆਂ ਹਨ। ਹੁਣ ਮੇਰੀਆਂ ਮਾਵਾਂ ਤੇ ਭੈਣਾਂ ਰੋ ਕੇ ਮੇਰੀ ਸਦਾਕਤ ਦੀ ਬਾਬਾ ਜੀ ਗਵਾਹੀ ਦੇ ਸਣ। ਵੇਖਿਆ ਨੀ ਮਸ਼ਕੂਰ ਤੂੰ ਪਿੱਛਾ ਹਟ ਜਾ, ਤੈਨੂੰ ਕਿਹਾ ਪਤਾ ਮਾਵਾਂ ਪੁੱਤਰਾਂ ਨੂੰ ਕਿਵੇਂ ਜਗਾਉਂਦੀਆਂ ਹਨ। ਅੱਲਾ ਗਵਾਹ ਨੇ ਇੰਜੇ ਮਿੱਟੀ ਤੇ ਬਹਿ ਗਈ, ਸ਼ਹਿਜ਼ਾਦੇ ਦਾ ਸਰ ਝੋਲੀਏ ਚ ਰੱਖਿਆ ਸੀ, ਪੇਸ਼ਾਨੀ ਦੇ ਵਾਲ ਹਟਾ ਕੇ ਮੱਥਾ ਚੁੰਮ ਕੇ ਰੋ ਕੇ ਨੀ ਬੈਠੀ, ਜਾਗ ਮਾਂ ਮਿਲਣ ਆਈ ਏ। ਅੱਲਾ ਵੇ ਅਲੀ ਦੀ ਧੀ ਤੇਰੀ ਹਾਇ ਕਬੂਲ ਕਰੇ, ਇਨਸ਼ਾਅੱਲਾ ਦੁਨੀਆ ਦੇ ਕਿਸੇ ਗਮ ਵਿੱਚ ਨਾ ਰੋਵੇ। ਸ਼ਹਿਜ਼ਾਦੇ ਬਾਬਾ ਜੀ ਅੱਖਾਂ ਨਹੀਂ ਖੋਲੀਆਂ, ਬਈ ਹੱਕਲ ਮਾਰੀਏ ਸੁਜਾਗ ਮਾਂ ਨਾਲ ਕਿਉਂ ਰੋਸ ਪੀਏ। ਸ਼ਹਿਜ਼ਾਦੇ ਅੱਖਾਂ ਨਹੀਂ ਖੋਲੀਆਂ, ਹੁਣ ਜਿਹੜੇ ਭੇਣੀ ਦੇ ਭੀਰਾ ਬੈਠੇ ਹੋਇਓ, ਬਾਬਾ ਜੀ ਮਸ਼ਕੂਰ ਦੀਆਂ ਧੀਆਂ ਆਉਂਦੀਆਂ ਨੇ, ਅੰਮਾ ਹੁਣ ਤੂੰ ਪਿੱਛਾ ਹਟ ਜਾ, ਸਾ ਭੇਣਾ ਬਣ ਕੇ ਕਿਸਮਤ ਅਜ਼ਮੇਂਦੀ ਏ। ਅੱਲਾ ਗਵਾਹ ਨੇ ਇੱਕ ਸੱਜੇ ਪਾਸੇ ਬਹਿ ਗਈ, ਬਈ ਖੱਬੇ ਪਾਸੇ ਬਹਿ ਗਈ, ਹੱਥ ਚੁੰਮ ਕੇ ਆਉਂਦੀਆਂ ਨੇ, ਜਾਗ ਮਾਂ ਮਿਲਣ ਆਈ ਏ, ਭੇਣਾ ਈਦ ਲਵਣ ਆਈਆਂ ਨੀ। ਉਹ ਮੋਮਨਾ ਈਦ ਦਾ ਨਾਮ ਆਇਆ, ਸਹੀਆ ਤਲੀਆਂ ਟੇਕ ਕੇ ਉੱਠੇ, ਇਹਨਾਂ ਦੇ ਗੱਲ ਚ ਬਾਈ ਪਾ ਕੇ ਆਉਂਦਾ ਏ, ਉਵੇਂ ਲਿਆਈਓ ਜਦਾਂ ਮੈਂ ਯਤੀਮ ਹੋ ਗਈ। ਅੱਜ ਬਾਬਾ ਹੋਵਿਆ ਤੁਸਾਂ ਈਦ ਮੰਗਵਾ, ਮਾਤਮ ਕਾਰਾ ਖਾਇ ਰੁਕਈਆ ਸਹਿਣ ਤੇਰੀ ਕਿਸਮਤ। ਮੈਂ ਬਿਸਮਿਲਲਾ ਕਰਾਂ, ਲਾਹੌਰ ਦੀ ਮਲਕਾ ਤੁਹਾਡਾ ਪੁਰਸਾ ਕਬੂਲ ਕਰੇ। ਅੱਜ ਬਾਬਾ ਹੋਵਿਆ ਤੁਸਾਂ ਈਦ ਮੰਗਵਾ, ਮੈਂ ਭੇਣੀ ਨੂੰ ਈਦ ਦਿਵਾਂ। ਬਾਬਾ ਜੀ ਅੱਖਾਂ ਖੁੱਲੀਆਂ ਤੇ ਪਈ ਨਿਗਾਹ ਮਸ਼ਕੂਰ ਦੀ ਬੀਵੀ ਤੇ, ਨਿੱਕੇ ਨਿੱਕੇ ਹੱਥ ਜੋੜ ਕੇ ਆਂਦਾ, ਸਾਨੂੰ ਮਾਰੇ ਨਹੀਂ। ਅੱਲਾ ਜਾਣੇ ਜੁਮਲਾ ਕੌਣ ਸਮਝ ਸੀ, ਸਾਨੂੰ ਮਾਰੇ ਨਹੀਂ। ਮਸ਼ਕੂਰ ਦੀ ਬੀਵੀ ਰੋ ਕੇ ਆਂਦੀ, ਸ਼ਹਿਜ਼ਾਦੇ ਮੈਂ ਤੇਰੀ ਮਾਂ ਨਾ ਤੇ ਕੌਣ ਆ, ਇਹ ਤੇਰੀਆਂ ਭੇਣਾਂ ਨਹੀਂ ਤੇ ਕੌਣ ਹਨ। ਸੈਯਦ ਰੋ ਕੇ ਆਂਦਾ, ਤੂੰ ਮੇਰੀ ਮਾਂ ਨਹੀਂ ਹੋ ਸਕਦੀ, ਅੱਜ ਤੀਜੀ ਰਾਤ ਏ ਮੈਂ ਖਾ ਪਿਆ ਵੇਨਾ ਮੇਰੀ ਮਾਂ ਦੇ ਖੁੱਲੇ ਹੋਏ ਵਾਲ, ਜੇ ਤੂੰ ਮੇਰੀ ਮਾਂ ਹੋਵਿਆ ਤੇਰੇ ਸਰ ਤੇ ਚਾਦਰ ਨਾ ਹੋਵੇ। ਅਲੀ ਦੀ ਧੀ ਤੁਹਾਡਾ ਪੁਰਸਾ ਕਬੂਲ ਕਰੇ। ਬਸ ਬਾਬਾ ਜੀ ਛੋੜ ਦਿੱਤਾ ਮਜ਼ਮੂਨ। ਮਸ਼ਕੂਰ ਵੇਖ ਕੇ ਆਂਦਾ, ਸ਼ਹਿਜ਼ਾਦੇ ਤੁਸਾਂ ਬੰਜੋ ਮੇਰੀ ਜਿਵੇਂ ਨਿੱਪੀ ਵਧੀ ਨੀ ਫੇਸਾਂ। ਅੱਲਾ ਵਾਸਤੇ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਬਾਬਾ ਜੀ। ਬਾਬਾ ਮਹਿਦਸ਼ਾ ਜੀ, ਬੇਗਾਨਾ ਵਤਨ ਹੋਵੇ, 5 ਤੇ 6 ਸਾਲ ਦਾ ਸਨ ਹੋਵੇ, ਜਿਹੜੇ ਗਾਜ਼ੀ ਦੇ ਮੁਰੀਦ ਬੈਠੇ ਹੋਇਓ, ਰੁਵਿਆਏ ਬੇਸ਼ੱਕ ਨਾ, ਲੇਕਿਨ ਮੇਰੇ ਲਫ਼ਜ਼ਾਂ ਤੇ ਗੌਰ ਜ਼ਰੂਰ ਕਰਿਆ। ਬਾਬਾ ਜੀ 5 ਤੇ 6 ਸਾਲ ਦਾ ਸਨ ਹੋਵੇ, ਛੋਟੇ ਭਰਾ ਨੂੰ ਤੇਜ਼ ਬੁਖਾਰ ਹੋਵੇ, ਅੱਖੀ ਦੇ ਸਾਹਮਣੇ ਪਿਓ ਕਤਲ ਹੋ ਵੰਜੇ, ਨਹੀਂ ਸਮਝਾ ਸਕਿਆ ਕਿਤਨਾ ਇੱਕ ਸਫ਼ਰ ਕਰੇ ਸਣ, ਤੁਸਾਂ ਮੇਰੀ ਗੱਲ ਹੀ ਨਹੀਂ ਸਮਝੀ। ਦੇ ਚੜ ਪਿਆ ਉਹ ਕੂਫਾ, ਉਹ ਕੂਫੇ ਦੀਆਂ ਗਲੀਆਂ, ਮੁਸਲਮਾਨਾਂ ਦੇ ਬਾਬਾ ਜੀ ਸਤਾਏ ਹੋਏ ਸੈਯਦ ਇੱਕ ਦਰਖਤ ਤੇ ਆ ਕੇ ਸਵਾਰ ਹੋਏ, ਸਾਰੇ ਆਖੋ ਖੁਦਾ ਲਾਨਤ ਕਰੇ ਹਰ ਇਸ ਮਲਾਉਣ ਦੇ ਉੱਤੇ। ਇਸ ਦੀ ਬੀਵੀ ਭਜਨ ਮੋਮਨਾ ਹੀ ਪਾਣੀ ਭਰਨ ਕੀਤੇ ਆਈ ਏ, ਪਾਣੀ ਚਾਕਸ ਡਿੱਠੇ ਸੁਣਾ, ਇੰਜੇ ਆਸਮਾਨ ਦੇ ਪਾਸੇ ਵੇਖ ਕੇ ਆਉਂਦੀ ਏ, ਹੇਠਾਂ ਲੈ ਆਓ ਕਿਸ ਮਾਂ ਦੀ ਝੋਲੀ ਉਜਾੜੀ ਵਧਿਓ। ਸ਼ਹਿਜ਼ਾਦੇ ਹੇਠਾਂ ਲੱਥੇ, ਸ਼ਕਲ ਵੇਖ ਕੇ ਆਉਂਦੀ ਏ, ਸ਼ਕਲ ਤੂੰ ਕਿਸੇ ਸ਼ਾਹੀ ਖਾਨਦਾਨ ਦੇ ਲੱਗਦੇ ਹੋ, ਮੈਨੂੰ ਆਪਣਾ ਤਾਰਫ ਕਰਵਾਓ। ਬਾਬਾ ਜੀ ਮਿੰਬਰ ਦੀ ਕਸਮ ਏ, ਵੱਡਾ ਸ਼ਹਿਜ਼ਾਦਾ ਰੋ ਕੇ ਆਉਂਦਾ, ਮਾਈ ਜੀ ਨੂੰ ਤਾਰਫ ਕਰਵਾਉਂਦੇ ਆ, ਉਹ ਜ਼ੁਲਮ ਕਰੇ। ਮਾਈ ਮੋਮਨਾ ਹੀ ਵੇਖ ਕੇ ਆਉਂਦੀ ਏ, ਤੁਸਾਂ ਮੈਨੂੰ ਤਾਰਫ ਕਰਵਾਓ, ਮੈਂ ਤੁਹਾਡੇ ਤੇ ਜ਼ੁਲਮ ਨਹੀਂ ਕਰੇਂਦੀ, ਤੁਹਾਡਾ ਮੇਰਾ ਅੱਬਾਸ ਜ਼ਾਮੇ ਨੇ। ਹੁਣ ਰੋ ਨਾ ਰੋ, ਤੇਰੇ ਨਸੀਬ ਦੀ ਗੱਲ ਈ। ਬਾਬਾ ਵੱਡਾ ਚੁੱਪ ਰਿਹਾ, ਛੋਟਾ ਰੋ ਕੇ ਆਂਦਾ, ਮਾਈ ਜੀ ਨੂੰ ਜ਼ਾਮੇ ਪਈ ਦਿੰਦੀ ਏ ਨਾ, ਅਸਾਂ ਉਸੇ ਦੇ ਸਕੇ ਬੜੇ ਜੀ ਐ, ਅਸਾਂ ਮੁਸਲਿਮ ਦੇ ਯਤੀਮ ਐ, ਅਸਾਂ ਰੁਕਈਆ ਦੇ ਲਾਲ। ਮੈਂ ਬਿਸਮਿਲਲਾ ਕਰਾਂ, ਅਲੀ ਦੀ ਧੀ ਤੁਹਾਡਾ ਪੁਰਸਾ ਕਬੂਲ ਕਰੇ। ਬਸ ਭਾਈ ਜਾਨ ਲੈ ਆਈ ਆਪਣੇ ਘਰ ਦੇ ਵਿੱਚ। ਬਾਬਾ ਜੀ ਕਿਤਾਬ ਵਾਲੇ ਲਿਖੀ ਆਂਦੀ, ਮਕਾਨ ਦੀ ਛੱਤ ਤੇ ਕਮਰੇ ਕਿਬਲਾ 2 ਬਿਸਤਰ ਬਣਾਉਣ ਲੱਗੀ ਹੋ। ਵੱਡਾ ਸ਼ਹਿਜ਼ਾਦਾ ਰੋ ਕੇ ਆਂਦਾ, ਮਾਈ ਬਿਸਤਰ 2 ਨਹੀਂ। ਇਹ ਜੁਮਲਾ ਹੁਣ ਮੇਰੀਆਂ ਮਾਵਾਂ ਤੇ ਭੈਣਾਂ ਸਮਝ ਸਣ। ਬਾਬਾ ਮਹਿਦਸ਼ਾ ਜੀ ਬਿਸਤਰ 2 ਨਹੀਂ, ਬਿਸਤਰ 1 ਬਣਾ। ਕਿਉਂ ਸ਼ਹਿਜ਼ਾਦਾ? ਸੈਯਦ ਰੋ ਕੇ ਆਂਦਾ, ਮਾਈ ਜਦਾਂ ਸਾ ਵਤਨ ਦੇ ਅਸੇ, ਮੇਰਾ ਛੋਟਾ ਭੀਰਾ ਮਾਂ ਦੇ ਰੱਲੇ ਸਮਦੇ, ਜਦਾਂ ਦੇ ਪਰਦੇਸ ਚ ਆਇਆ ਮੇਰਾ ਭੀਰਾ ਬਾਬੇ ਦੇ ਰੱਲੇ ਸਮਦਾ, ਹੁਣ ਬਾਬਾ ਮਾਰਾ ਗਈਏ, ਇਹਨੂੰ ਸਮੇਂਦਾ ਹੀ ਮੈਂ ਆ, ਇਹਨੂੰ ਜਗੇਂਦਾ ਹੀ ਮੈਂ ਆ। ਬਸ ਭਾਈ ਜਾਨ ਦੋਵੇਂ ਭੀਰਾ ਇੱਕ ਬਏ ਦੇ ਗੱਲ ਚ ਬਾਈ ਪਾ ਕੇ ਸੁੱਤੇ, ਤਕਦੀਰ ਹਾਰਿਸ ਮਲਾਉਣ ਨੂੰ ਘਰ ਚ ਲੈ ਕੇ ਆਈਏ। ਬੀਬੀ ਵੇਖ ਕੇ ਆਂਦੀ, ਖਾਣਾ ਦੇਵਾਂ? ਇਹ ਕਮੀਨਾ ਵੇਖ ਕੇ ਆਂਦਾ, ਭੁੱਖਾ ਹੀ ਨਹੀਂ, ਜ਼ਾਲੇ ਮੈਂ ਕਿਉਂ ਨਹੀਂ ਖਾਂਦਾ? ਇਹ ਕਮੀਨਾ ਵੇਖ ਕੇ ਆਂਦਾ, ਮੁਸਲਿਮ ਦੀ ਜੋੜੀ ਦੀ ਤਲਾਸ਼ ਹੈ। ਬਾਬਾ ਜੀ ਬੀਵੀ ਮੋਮਨਾ ਹੀ ਵੇਖ ਕੇ ਆਂਦੀ, ਜ਼ਾਲੇਮਾ ਜ਼ੁਲਮ ਕਰੇ ਸੇ ਕਿਆ ਮਿਲ ਸੀਆ? ਇਹ ਕਮੀਨਾ ਵੇਖ ਕੇ ਆਂਦਾ, ਜ਼ਰ ਦਾ ਤੰਮਾ ਹੈ, ਜਾਇਦਾਦ ਦਾ ਲਾਲਚ ਹੈ। ਯਾ ਸ਼ਹਿਜ਼ਾਦਿਆਂ ਨੂੰ ਬਾਬਾ ਖਾਬ ਵਿੱਚ ਮਿਲਿਆ, ਬਾਬਾ ਬਾਬਾ ਕਰੇਂਦੇ ਜਦਾਂ ਸ਼ਹਿਜ਼ਾਦੇ ਦੇ ਰੁਣੇ ਨਾ ਬਾਬਾ, ਤੇ ਸ਼ਹਿਜ਼ਾਦਿਆਂ ਦੇ ਰੋਵਣ ਦੀ ਆਵਾਜ਼ ਇਸ ਕਮੀਨੇ ਦੇ ਕੰਨਾਂ ਤੇ ਪਈ ਹੈ। ਬੀਵੀ ਦੇ ਪਾਸੇ ਵੇਖ ਕੇ ਆਂਦਾ, ਸਾਡੇ ਘਰ ਵਿੱਚ ਕੀ ਨਾ ਬੱਚਿਆਂ ਦੇ ਰੋਵਣ ਦੀ ਆਵਾਜ਼ ਹੈ।
بابا جی بی بی مومنہ ہی ویکھ آندی ہمسایاں دے بال حسین توڑے جو کمی نہیں ویکھ آندے ہمسایاں دے بال اوویں ماں چپ کراوے آ انج لگدا ہے جویں انہاں دے چپ کراون والا کوئی نہیں اے مکان دی چابی دے بی بی مومنہ ہی بابا جی ویکھ آندی کتھائیں رکھ بیٹھی ہیں اس کمینے پتھر چایا ہے تالا تروڑے اس مینوں ایک گل دا جواب دیو تو میں وین کراں جڑے بزرگ بیٹھے ہو بندہ روشنی والی جا توں بابا جی اندھیرے والی جات تے جاونا ہوے کیڑی شے دے سہارے ٹردا ہے ہتھاں دے سہارے ٹردا ہے نا بھائیانے کمینہ ہاتھ مریندا اندے اس کمینے دے ہاتھ رکیا سین دے لالاں دے سراں تے آئیں ہن رووی نہ رووی تیری قسمت دی گل ای بس بابا جی سید سمجھ کے یتیم سمجھ کے اس کمینے انج دا پیار کیتا یا شہزادے دیاں تلیاں پٹی ویڑ لگ گئی ہیں چھوٹے شہزادے وائن کیتا ہے سید آندا ہے ویرن جلدی آ میریاں تلیاں پٹیج گئیاں نی بسم اللہ وڈے شہزادے دا ہور دے واسے لگا کوئی نہیں انجے قاتل دے اگوا کے ہاتھ جا جوڑے سو ہاتھ جوڑ کے آندا ہے میرے آل ویکھ میں عباس دی سکی بھیڑ دا پتر میں یتیم بھی آ میں اسیر بھی آ مہربانی کرتے جتنے ظلم کرنے میں حاضر او میرے بھیرا دے وال چھوڑ اے کمینہ آندا ہے تیرے تے کیوں کراں ہاتھ جوڑ کے آندا ہے جدا ماں میرے نال ٹر آئی میرا سر چوم کے آندی آئی پھرا دی پارا تو بھی او تیرا چھوٹا وی رات نو بہت ڈردا ہے آدھ رات وے لے میرے ویر دے وال ویندے ترٹ دے نی بسم اللہ اس کمینے کائی نہیں مندی اللہ واسطے مجلس سیدی بیٹھے ہو غیر سیدی بیٹھے ہو بابا جی شیعہ بھی بیٹھے نو سنی بھی بیٹھے ہو سن مینوں ایک گل دا جواب دیو پانچ سال دا یتیم بچا کے منت کرے منت منے سویا کائنا سر چویا یار بابا جی بے شک مسلمان ہوئے بھائی جان کافر ہوئے پانچ سال دا یتیم بچا کے منت کرے منت منے سویا کائنا اس کمینے کیویں منت منی ہے ہن میرے ال وی کیا ہے جنہ ماتم کر کے رونا ہے انجے ٹردا ہے جدا سیڑیاں دے قریب آیا ہاتھ چھوڑ دیتا چھوٹا زمین تے آیا پیشانی پھٹ گئی حکل مار کے آندا ہے ویرن جلدی آ او میری پیشانی پھٹ ڈ گئی ای او ویر میرا خون نی ابیا رکدا بسم اللہ اللہ گواہ نے وڈا شہزادہ انج آیا جویں چھک دو پانی آندے آ کے زخمی بھرا دا سر جھولی اچ رکھیا زو پیشانی دا خون صاف کر کے منہ تے ملن لگ پی اے اے کمینہ ہر سند کیوں شہزادہ کے پیا گرن سید آندا بھرا دا گواہ پیا بڑدا اس کمینے تماچا ماریا ہو تے شہزادے دا واس لگا کوئی نہیں انجے قاتل دے دروازے دے ربائیں چا ودائیاں زو رکیا سین دا غریب پتر بائیں ودا کے بیاند ہے انہیں تو مان کریں دی آئیو ہمیں اممہ ساڑے سامنے پہ بسم اللہ تسا میری گل ہی نہیں سمجھ سکے بابا جی دنیا دا دستور ہے جڑے ہن بھیڑی دے بھرا بیٹھے ہو جڑے غریب گھر دی دھی ہوے جڑے رئیس گھر شادی ہو ونجے اگر رئیس گھر اچ کوئی اونچا بولے حکل مار کے اکسی میرے نال اونچا نہ بولیا اے میں بھرا وا جڑے بھیڑی دے بھرا بیٹھے ہو میں بھیراواں لیا غریب بھیڑا نو بھیراواں تے بڑیاں آسا ہوندی ہے لے آو قرآن رکھو میرے سر تے جدائیں سین پتران دے وال چھوڑا ویا حکل مار کے آکھے آ میں غازی دی بھیڑا او میں اٹھارہ بھیراواں دی بھیڑا جدائیں اس کمینے تماچا ماریا ہے ماں دی گلاں یاد کر کے آندا بیٹھا انہیں تو ماں مان کریں دی تیرے اپنے ہی گناہوں کا کفارہ